کہیں کدے نہیں دی کاروبار مال دا اج کاروبار دا بڑا ٹھیک ہے ماڑا بندہ پہلے نمبر تے ہن میں نہیں لے سکدا باقی مئیاں دا ہی کام ہے روز دی 10000 دی دہاڑی لانی نہیں تے کوئی وی کام ہے نہیں تے نہیں لگدی کروڑاں روپے لا کے بیٹھ جائے تے رکس نہ کام چلدا ہے تے اج شروع کرو سویرے چل جاندا کتنی کمائی جاندی ہے 100 کلو تو سر سارے خرچے مال دے کڈ کے ایک بندہ رکھے دا اوہ کڈ کے شامی 5000 روپے بچ جاندا زبردست یار زبردست یعنی کہ تہن 10000 دا دودھ وکدا پیا 5000 تہن ڈیلی دا بچدا پیا ہاں جی تے تہاڈے اے ٹی ایم کارڈ نے ہاں جی کٹے تے بھاویں اتوار والے دن بینک چ نہیں پیسے لبدے تے کٹے دے ہٹ دے کیا بات میں جدوں خشک ہوندی ہے نا اندروں تے خشکی دی وجہ نال میں نا اندروں سڑدی ہوندی ہے جو چھڑے نہیں مارن لبدی میں اودوں سمجھو تہاڈی میں سڑدی پئی ہے ٹھیک ہے اونوں تیل شیل دبو گے نا جڑی مینوں تیل لبدا اونوں تے پیندا نہیں ساڑو اچھا ساڑو اونوں پیندا جڑی میں اندروں خشک ہوندی ہے ونڈ ہوندا گرم وہ مئی دے نہیں برداشت ہوں مئی پھر تھنا رہا چھچڑے مار دی چھچڑے کی وجہ تو مئی ساڑو پائی دی تو ساڑو دا لاہی ہے ہلدی تے دودھ پہلن مئی تو انہوں ٹھوٹ رہی مانا جدا کچی مئی نو مئی کان پائی جاندی ہے کان کی اندہ ہے وہاں ناڈنگا کر جاندی ہے یعنی پہلن مئی نو لات نہ ماری لات نہیں مانی لات کے بھی نہیں مئی نو مارنی چاہیے جانگلی نہیں لات مارن دیندے سوٹی نہ ٹوال لو انج مئی نو کچھ ہے مار کے ٹوال لو بندہ گوالی ٹھیک ہے تو جی ملازم بھاویں 30 بھی رکھ دوں جی اس بندے نے آپ مئی چوک نہیں نہ ویکنا کہ میری مئی گھٹتی پی ہے یا ودی پی ہے یا کہڑی شاید گھٹی وہ بندہ گوال نہیں رکھ سکتا دھد تو سارا ہی کردیا نے جی مئی شامی ادھا کلو دھوتے گھٹتے بندہ مئی شامی پوچھے کیوں کہ کہڑی وجہ تو گھٹ گئی مئی لائی مئی بڑی سانبھی ونڈ ونڈ مئی نو پہ بنڈر نہیں ونڈ پہ تو 1,10,000 کی بنڈر گٹا لا کے مئی چو گھاٹا نہیں مئی بنڈر بھی ہو جاتے چنگی مئی لائی دے نا 4,00,000 کی بھی لائی دے تو تروکڑ مئی بھی 2,50,000-3,00,000 کی وک جاتی ہے کھنگڑی ہو گئی مئی وک جاتی ہے گوالیا ہو سکتا دوسرا بندہ جن نے آخنا مئی میری کچھ آتا پہ ٹھیک ہے کی کٹتی پی کی نہیں کپیاں مئی پاری چڑھدی بغیر پہاڑے تو بھی بغیر پہاڑے تو جہاں مرضی بندہ بغیر پہاڑے تو نہیں ملتی کنیاں آخن گیا مئی بغیر پہاڑے چو جانا سارے نال کا بھی چواؤ ہے نہیں ادھر السلام علیکم جی کسان ویرو اگر اج دی اے ویڈیو نہیں ویکھی تے سمجھ لو کہ کچھ بھی نہیں ویکھیا شوقین حضرات مجھاں پالن والے نویں پرانے تمام لوکاں واسطے ایک تحفہ ویڈیو لے کے آیا ہاں جنابے والا ویڈیو نو آخر تک ضرور ویکھیو تے ایس نوجوان دیاں بڑیاں ہی دلچسپ گلاں نو انجوائے کریو تے چلو ویڈیو شروع کرنے ہاں السلام علیکم وعلیکم السلام جی بھائی جان کی حال ہے تہاڈا ٹھیک ٹھاک جی تسی سناؤ کی نام ہے میرے ویر دا میرا نام تو جی اتے صاحب کیڑی جگہ کیڑا پنڈ ہے اس کنگرے دے نال سبز کوٹ پنڈ جی سبز کوٹ اتے صاحب تہاڈے کول اس ٹائم ماشاءاللہ کنے ڈنگر نے اس ٹائم ہے نہیں چھوٹے وڈے کوئی 20 ڈنگر لے رہی ہیں میاں 10 ہیں 10 لے رہی ہیں مجاں نے باقی یہ اللہ دا شکر ہے جی میاں ہن تے میاں کمائی کردی نے میاں کھوٹیاں نہیں مالک نہیں مرن دیندیاں مالک مر جائے تے وکری گل ہے میاں نہیں مرن دیندیاں مالک سارے سیرے سیرے منہ تے بھی پانی دا چھٹا نہیں مارن ہوندا تے میاں دے نا پیسے لبن لگ پے سر سر کہڑا کاروبار جڑا بغیر منہ تو تو پیسے لبن لگ پے زبردست یعنی جڑے لوگ آندے نے جی سانو ککھ نہیں لبدا اہی مار کے لوگ مار گئے نے نا او لوگ ایویں ایک گاندے نے مئی نہیں مار دی مالک نوں میری گل سنو سویرے 4 بجے آنے ہیں منہ نہیں دھوتے تو دے پیسے لوگ دین لگ پے تے کھڑن لگ پے نے جڈا مرضی نواب ہوئے گا نا جو مار رکھے تو ہوئے گا تو نہیں تو تہاڈے گھر ہی کنے چل کے آنا ہے تے تسی مقدرا والے جڑے چل کے آنا تہاڈے گھر دودھ لین باقی بڑی گل باقی مالک دا اتے ہونا کنا ضروری ہے جڑے مالک سو جاندے نے جی ائی سویرے 7 بجے آئے دین تے مئیاں چوک جانا ہے 4 بجے مئیاں چوک پٹھے پا کے پھر جانا ہے پھر سویرے 4 بجے مئیاں نوں آ کے منہ اپنا دسنا ٹھیک ہے تے جڑے مالک سو جاندے نے جڑے مالک تو ہن بندا کہے جی پٹھے پائے نے جتھے مرضی بہرے نہیں مئی نوں پانی پیئے یا نہ پیئے مئی جنا پانی پیئے مئی انہاں دودھ بہت آوے گا صحیح ہے مئی ونڈ کھا کے گرمی چ مئی لوگ ونڈ پا کے تے مئی دے پچھوں سو جاندے نے مئیاں پھر سڑن لگ پیندے ونڈ نال ਜਿਹੜੀ ਵੰਡ ਪਾ ਕੇ ਮਹੀਨੇ ਘੰਟੇ ਬਾਅਦ ਮਹੀਨੂੰ ਮਾਲਕ ਪਾਣੀ ਦੱਸੇ ਤੇ ਗਰਮੀਆਂ 'ਚ ਨਹੀਂ ਹਟਣਾ ਕੋਈ ਮਹੀਂ ਚੋ ਸਕਦਾ ਜੀ ਮਹੀਆਂ ਗਰਮੀਆਂ ਚੋਣ ਦੇ ਤਗੜੇ ਆ ਅਤੇ ਵੰਡ ਮਹੀਂ ਜੇ ਦੁੱਧ ਮਹੀਂ ਕਰਦੀ ਹੈ ਤਾਂ ਮਹੀਂ ਵੰਡਾ ਹੀ ਖਾਏਗੀ ਜੇ ਦੁੱਧ ਕਰੇਗੀ ਹੁਣ ਪੱਠਿਆਂ ਦੇ ਨਹੀਂ ਦੁੱਧ ਕਰਦੀਆਂ ਮਹੀਆਂ ਅੱਛਾ ਜੀ ਇਹ ਤੁਹਾਡੇ ਤਜਰਬੇ 'ਚ ਆਈਏਗਾ ਹਾਂਜੀ ਸਹੀ ਹੈ ਪੱਠੇ ਤਾਂ ਮੈਂ ਅੰਦਰੋਂ ਫੋਕਲੀ ਹੋ ਜਾਂਦੀ ਹੈ ਮੈਂ 'ਚ ਜ਼ੋਰ ਮੁੱਕ ਜਾਂਦਾ ਸਿਰਫ ਅਗਰ ਇਕੱਲਾ ਪੱਠਾ ਪਾਇਆ ਜਾਏ ਹਰਾ ਜਿਹੜਾ ਜੀ ਠੀਕ ਹੋ ਗਿਆ ਅਤੇ ਵੰਡਾ ਜਿਹੜਾ ਵੇ ਉਹ ਤੁਸੀਂ ਕਿਹੜਾ ਪ੍ਰੈਫਰ ਕਰੋਗੇ ਵੰਡੇ ਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾਓਗੇ ਵੰਡਾ ਪਾਈ ਦਾ ਜੇ ਰੋਟੀ ਪਾਈ ਦਾ ਜੇ ਅੱਛਾ ਕਰਾ ਕਸੂਰੀ ਖਾਲ ਤੇ ਇੱਕ ਬੇਕਰੀ ਪਾਈ ਦਾ ਸਰ ਚੰਦਰੀ ਉਹਨਾਂ ਦੇ ਮਾਲ ਨੂੰ ਹੁੰਦੀ ਹੈ ਜਿਹੜੇ ਲੋਕ ਤੇਲ ਨਹੀਂ ਦਿੰਦੇ ਅੱਛਾ ਅਸੀਂ ਤਾਂ ਇੱਕ ਦਿਨ ਛੱਡ ਕੇ ਇੱਕ ਦਿਨ ਤੇਲ ਦਿੰਦੇ ਜੀ ਤੇਲ ਕਿਹੜਾ ਸਰੋਂ ਦਾ ਜੀ ਕਿਸ ਤਰ੍ਹਾਂ ਦਿੰਦੇ ਉਹਨਾਂ ਤੇਲ ਦੇ ਜਿਹਦੇ 'ਚ ਸਾਰੀਆਂ ਮਈਆਂ ਲਿਆਈ ਦਾ ਕੋਈ 5 ਕਿਲੋ ਤੇਲ ਲਿਆਈ ਦਾ ਜੀ ਅੱਛਾ ਅਤੇ ਕੋਈ 2 ਕਿਲੋ ਵਿੱਚ ਪਾਣੀ ਪਾ ਲਈਦਾ ਅੱਛਾ ਤਾਂ ਉਹਦੀ ਇੱਕ ਜਾਣ ਕਰਕੇ ਅਤੇ ਫਿਰ ਮਾਲ ਹੁੰਦਾ ਜੀ ਨਾਲ ਦੇ ਜ਼ਰੀਏ ਜੀ ਕਿਹੜੇ ਟਾਈਮ ਦਿੰਦੇ ਹੋ ਅਤੇ ਕਿੰਨਾ ਕਿੰਨਾ ਦਿੰਦੇ ਹੋ ਅਸੀਂ ਰਾਤ ਨੂੰ ਦਿੰਦੇ ਜੀ
ਰਾਤ ਨੂੰ ਦਿੰਦੇ ਹੋ ਤੇ ਕਿੰਨਾ ਦਿੰਦੇ ਹੋ ਇੱਕ ਮੱਝ ਨੂੰ ਮੈਂ ਇਹਨੂੰ ਤਿੰਨ ਤਿੰਨ ਨਾਲਾਂ ਦੇ ਰਿਹਾ ਤਿੰਨ ਤਿੰਨ ਨਾਲਾਂ ਔਰ ਇਹ ਕਿੰਨੇ ਦਿਨ ਤੱਕ ਦਿੰਦੇ ਰਹਿੰਦੇ ਹੋ ਹਫ਼ਤੇ ਬਾਅਦ ਜਾਂ ਡੇਲੀ ਬੇਸ ਤੇ 12 ਮਹੀਨੇ ਤੇਲ ਦਿੰਦੇ ਰਹਿੰਦੇ ਯਾਨੀ ਡੇਲੀ ਬੇਸ ਤੇ ਨਹੀਂ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਜਾਂਦੇ ਫਿਰ ਮੈਂ ਪੱਠੇ ਛੱਡ ਜਾਂਦੇ ਅੱਛਾ ਰੋਜ਼ ਦਾ ਵੀ ਨੁਕਸਾਨ ਹੈ ਤੇ ਨਾ ਦਈਏ ਤੇ ਫਿਰ ਵੀ ਨੁਕਸਾਨ ਹੈ ਬਾਕੀ ਇਹ ਨੁਕਸਾਨ ਤੇ ਕਈ ਲੋਕ ਨਹੀਂ ਦਿੰਦੇ ਤੇਲ ਫਿਰ ਉਹਦੀ ਵਜ੍ਹਾ ਨਾਲ ਮਾਲ ਦੇ ਅੰਦਰ ਖੁਸ਼ਕੀ ਹੋ ਜਾਂਦੀ ਹੈ ਮਾਲ ਵੀ ਪਿੰਡੇ ਤੇ ਮਾਸ ਨਹੀਂ ਆਂਦਾ ਅੱਛਾ ਨਾਲ ਰੰਗਤ ਨਹੀਂ ਰਹਿੰਦੀ ਕਲਰ ਨਹੀਂ ਹੋ ਰਹਿੰਦਾ ਜ਼ਬਰਦਸਤ ਯਾਰ ਬੜੀ ਜ਼ਬਰਦਸਤ ਗੱਲਬਾਤ ਤੁਸੀਂ ਸੁਣਾ ਰਹੇ ਹੋ ਕਿ ਚੰਦਰੀ ਜਿਹੜੀ ਹੈ ਉਹ ਜ਼ਿਆਦਾ ਖੁਸ਼ਕੀ ਨਾਲ ਹੀ ਹੁੰਦੀ ਹੈ ਚੰਦਰੀ ਹੁੰਦੀ ਹੈ ਨਾ ਫਿਰ ਲੋਕ ਵੰਡ ਪਾਉਂਦੇ ਨੇ ਨਾਲ ਮਿਰਚ ਮਸਾਲਾ ਨਹੀਂ ਦਿੰਦੇ ਨਾਲ ਮਹੀਂ ਅੰਦਰੋਂ ਖੁਸ਼ਕ ਹੋ ਜਾਂਦੀ ਉਹਦੇ ਜਦੋਂ ਮਹੀਂ ਖੁਸ਼ਕ ਹੁੰਦੀ ਉਹਦੇ ਨਾਲ ਹੀ ਸਾੜੂ ਪੈਂਦਾ ਉਹਦੇ ਨਾਲ ਹੀ ਮਹੀਂ ਨੂੰ ਨਾ ਸਾਰਾ ਮਹੀਂ ਦਾ ਨੁਕਸਾਨ ਹੁੰਦਾ ਤੇ ਜਿਹੜਾ ਮਾਲ ਨੂੰ ਸਾਂਭਦਾ ਨਾ ਉਹਨੂੰ ਘਾਟਾ ਨਹੀਂ ਅੱਛਾ ਜੀ ਸਾਲ ਬਾਅਦ ਮਹੀਂ ਵਧੇ ਤੇ ਮਹੀਂ ਉਹ ਮਾਲਕ ਤੇ ਤਾਂ ਹੀ ਬਚਦਾ ਤੇ ਜੇ ਸਾਲ ਬਾਅਦ ਮਹੀਂ ਮੁੱਕ ਜਾਣੀ ਹੈ ਤੇ ਮਾਲਕ ਜਿੰਨੇ ਮਰਜ਼ੀ ਪੈਸੇ ਕਮਾਏ ਆ ਹੁਣ ਮਾੜਾ ਬੰਦਾ ਤੇ ਮਹੀਂ ਨਹੀਂ ਲੈ ਸਕਦਾ ਮਹੀਂ 3-4 ਲੱਖ ਦੀ ਹੈ ਉਹ ਤੁਸੀਂ 2 ਸਾਲ ਦੁੱਧ ਵਿੱਚ ਤੇ ਇੱਕ ਮਹੀਂ ਦੇ ਪੈਸੇ ਪੂਰੇ ਹੁੰਦੇ ਬਿਲਕੁਲ ਤੇ ਕੀ ਆਉਂਦੇ ਨੇ ਜੋੜ ਹੀ ਮਾਰਦਾ ਜੋੜ ਹੋਏ ਤੇ ਫਿਰ ਕੰਮ ਬੰਦ ਬਣ ਜਾਂਦਾ ਚਲੋ 5-7 ਹਜ਼ਾਰ ਵੀ ਦਿਹਾੜੀ ਦਾ ਬਣੇ ਤੇ ਫਿਰ ਐਵੇਂ ਪੈਸੇ ਰਲ ਜਾਂਦੇ ਨੇ ਸਹੀ 10 ਸਲੈਰੀਆਂ ਦੇ ਵਿੱਚ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਦੁੱਧ ਕਰਦੀ ਜਿਹੜੀ ਮੱਝ ਬੜਾ ਦੁੱਧ ਦਿੰਦੀ ਹੈ ਸਰ ਸਾਡੇ ਕੋਲ ਫੀ ਮਹੀਂ ਦੀ 15 ਇੱਥੋਂ ਕੋਈ 15 ਕਿਲੋ ਸਾਡੇ ਕੋਲ ਫੀ ਮਹੀਂ ਦੁੱਧ ਦਿੰਦੀ ਹੈ ਅੱਛਾ ਤੇ ਤੁਹਾਡੀ ਐਵਰੇਜ ਜਿਹੜੀ ਹੈ ਮਾਸ਼ਾਅੱਲਾ 15 ਕਿਲੋ ਹੈ ਵੇ ਠੀਕ ਹੋ ਗਿਆ ਅੱਛਾ ਹੁਣ ਇਹ ਦੱਸਿਓ ਆਤਿਫ ਭਾਈ ਕਿ ਤੁਹਾਡੇ ਕੋਲ ਜਿਹੜੀਆਂ ਮੱਝਾਂ ਦਾ ਦੁੱਧ ਡੇਲੀ ਦਾ ਕਿੰਨਾ ਹੋ ਜਾਂਦਾ ਘਰ ਰੱਖ ਰੁੱਖ ਕੇ 100 ਕਿਲੋ ਦੁੱਧ ਦੇਈਦਾ ਦਿਹਾੜੀ ਕੀ ਰੇਟ ਲੈਂਦੇ ਹੋ ਤੁਸੀਂ ਵਿੱਚ 100 ਵੀ ਲਈਦਾ ਜੇ ਵਿੱਚ 90 ਵੀ ਵਿੱਚ 85 100 90 85 ਕਿਉਂ ਫਰਕ ਹੈ ਉਹ ਬਸ ਕਿਹੜਾ ਇਕੱਠਾ ਕੱਟਦਾ ਨਾ ਉਹਨੂੰ 85 ਵੀ ਤੇ ਹੁਣ ਗਰਮੀ ਆ ਗਈ ਹੈ ਹੁਣ ਤੇ ਫਿਰ ਗਵਾਲੀਆਂ ਦੇ ਆਪਣੇ ਰੇਟ ਨੇ ਨਾ ਸਹੀ ਹੈ ਗਰਮੀ 'ਚ ਰੇਟ ਆਪਣਾ ਹੁੰਦਾ ਕਿਉਂ ਅੱਜ ਕੱਲ੍ਹ ਪੱਠਾ ਆਮ ਹੈ ਅੱਜ ਕੱਲ੍ਹ ਜਿਸ ਤਰ੍ਹਾਂ ਗਾਹਕ ਮੁਤਮਿਨ ਹੋਏ ਉਸ ਤਰ੍ਹਾਂ ਨਹੀਂ ਪਹਿਲੇ ਦੁੱਧ ਹੀ ਹੁੰਦਾ ਹੀ ਹੁਣ ਤੇ ਆਪਣੇ ਡੇਰੇ ਦੇ ਵਿੱਚ ਹੀ ਤਾਂ ਪਰਚੂਨ ਹੀ ਜਿਹੜਾ ਆਈਏ ਉਹ ਲਾਈਦੇ ਨੇ ਸਹੀ ਹੈ ਔਰ ਇੱਥੇ ਪਿੰਡ ਹੀ ਵੇਖ ਜਾਂਦਾ ਹਾਂਜੀ 3 ਵਜੇ ਤੋਂ ਉੱਤੇ ਅਧਰੂ ਧਾਰਾਂ ਕੱਢੀ ਤੇ 4 ਵਜੇ ਉਧਰੋਂ ਕੱਢੀ ਦਾ ਲੋਕ ਅੱਗੇ ਆਏ ਤੁਹਾਨੂੰ ਲੱਗਦਾ ਕਿੰਨਾ ਤੁਹਾਡਾ ਮਾਸ਼ਾਅੱਲਾ ਡੇਲੀ ਦਾ ਕਿੰਨੀ ਕੁ ਇਨਕਮ ਆਈ ਜਾਂਦੀ ਹੈ 100 ਕਿਲੋ ਤੋਂ ਸਰ ਸਾਰੇ ਖਰਚੇ ਮਾਲ ਦੇ ਕੱਢ ਕੇ ਇੱਕ ਬੰਦਾ ਰੱਖੇਦਾ ਉਹਦੇ ਕੱਢ ਕੇ ਸ਼ਾਮੀ 5,000 ਰੁਪਇਆ ਬਚ ਜਾਂਦਾ ਜ਼ਬਰਦਸਤ ਯਾਰ ਜ਼ਬਰਦਸਤ ਯਾਨੀ ਕਿ ਤੁਹਾਨੂੰ 10,000 ਦਾ ਅਗਰ ਦੁੱਧ ਵੇਖਦਾ ਪਿਆ 5,000 ਤੁਹਾਨੂੰ ਡੇਲੀ ਦਾ ਬਚਦਾ ਪਿਆ ਹਾਂਜੀ ਤੇ ਫਿਰ ਤੇ ਬੜੀ ਜ਼ਬਰਦਸਤ ਐਵਰੇਜ ਹੈ ਸਰ ਕੰਮ ਜੇ ਬਾਸ਼ ਕੰਮ ਬੜਾ ਬਾਸ਼ ਆਈ ਹੈ ਮਿਹਨਤ ਹੈ ਤੇ ਸਾਰੀ ਦੁਨੀਆ ਕਰਦੀ ਵੀ ਨਹੀਂ ਹੁਣ ਲੋਕ ਨਾ ਸਾਰੇ ਲੋਕਾਂ ਦਾ ਬਾਹਰ ਨੂੰ ਰੁਝਾਨ ਹੈ ਕਿ ਪਤਾ ਨਹੀਂ ਬਾਹਰ ਕੀ ਹੈ ਬਾਹਰ ਇਹਦੇ ਨਾਲ ਵੀ ਬਹੁਤੀ ਮਿਹਨਤ ਹੈ ਤੇ ਨਾ ਜਦੋਂ ਤੁਹਾਨੂੰ ਥੱਕ ਗਏ ਤੁਸੀਂ ਆਰਾਮ ਨਾਲ ਬਹਿ ਵੀ ਸਕਦੇ ਹੋ ਅੱਛਾ ਇੱਕ ਜੁਮਲਾ ਤੁਸੀਂ ਬੋਲਣਾ ਇਸ ਕੰਮ ਦੇ ਬਾਰੇ 'ਚ ਤੁਹਾਡੀ ਨਜ਼ਰ 'ਚ ਇਹ ਕੰਮ ਕੈਸਾ ਹੈ ਕੰਮ ਤਾਂ ਠੀਕ ਹੈ ਮਿਹਨਤ ਕਰੇ ਬੰਦਾ ਤੇ ਫਿਰ ਕੰਮ ਨਹੀਂ ਮਾੜਾ ਘਾਟਾ ਕੋਈ ਨਹੀਂ ਘਾਟਾ ਕੋਈ ਜਿਹੜੇ ਆਉਂਦੇ ਨੇ ਘਾਟਾ ਪੈਂਦਾ ਘਾਟਾ ਉਹਨਾਂ ਨੂੰ ਪੈਂਦਾ ਜਿਹਨਾਂ ਲੋਕਾਂ ਨੇ ਨਾ ਘਾਟਾ ਵੀ ਹਮੇਸ਼ਾ ਉਹਨੂੰ ਕੇ ਪਏਗਾ ਜਿਹੜਾ ਹੋਏਗਾ ਨਵਾਬ ਆ ਕੇ ਤਾਂ ਮੈਂ ਰੱਖੀ ਜਾਣੇ ਤੇ ਪਿਆ ਫਿਰਦਾ ਰਹੇ ਗੁੱਸਾ ਨਿਜ਼ਾਮ ਨਹੀਂ ਚੱਲਦੇ ਇਹਦੇ ਨਾਲ ਬਝਣਾ ਪੈਂਦਾ ਇਹ ਜਿਹਨੇ ਖਰਚੇ ਦੇ ਹੁਣ ਪੈਸੇ ਤਕਲੀਫ ਉਹਨੂੰ ਹੁੰਦੀ ਹੈ ਤੁਸੀਂ ਬਗਾਨਾ ਬੰਦਾ ਰੱਖ ਲਓ ਉਹਨੂੰ ਕਾਹੀ ਤਕਲੀਫ ਕਿੰਨੇ ਬੰਦੇ ਸਾਂਭ ਰਹੇ ਹੋ ਅਸੀਂ 2 ਬੰਦੇ ਜੇ ਮੁਲਾਜ਼ਮ ਰੱਖੇ ਦਾ ਤੇ ਇੱਕ ਮੈਂ ਆਪੇ ਠੀਕ ਹੈ ਤੁਸੀਂ ਇਸ ਕੰਮ ਤੋਂ ਮੁਤਮਿਨ ਹਾਂਜੀ ਅੱਲਾਹ ਦਾ ਸ਼ੁਕਰ ਹੈ ਮੁਤਮਿਨ ਸਹੀ ਹੈ ਛੋਟੇ ਜਾਵਾਂ ਦਾ ਕੀ ਕਰਦੇ ਹੋ ਛੋਟੇ ਜਾਵਾਂ ਦਾ ਕੱਟੀਆਂ ਦਿਹਾੜੇ ਦੇ ਛੜੀ ਦਾ ਜੇ ਤੇ ਕੱਟੇ ਵੇਚ ਛੜੀ ਕਿੰਨੇ ਦਾ ਕਰਕੇ ਕੱਟਾ ਵੇਚਦੇ ਹੋ ਕੱਟਾ ਜਦੋਂ ਜ਼ਰੂਰਤ ਪੈ ਜੇ ਨਾ ਜਦੋਂ ਸਮਝੋ ਹੁਣ ਤੂੜੀ ਛੋੜੀ ਪਾਣੀ ਉਹਦੋਂ ਕੱਟੇ ਵੇਚ ਛੜਨੇ ਸਹੀ ਹੈ ਤੇ ਕੱਟੀਆਂ ਦਿਹਾੜੇ ਦੇਖਣੇ ਲੋਕ ਇਹਨੇ ਕੱਟੇ ਤੁਹਾਡੇ ਏਟੀਐਮ ਕਾਰਡ ਨੇ ਹਾਂਜੀ ਕੱਟੇ ਤੇ ਭਾਵੇਂ ਐਤਵਾਰ ਵਾਲੇ ਦਿਨ ਬੈਂਕ 'ਚ ਨਹੀਂ ਪੈ ਲੱਗਦੇ ਤੇ ਕੱਟੇ ਦੇ ਛੱਡਦੇ ਕੀ ਬਾਤ ਹੈ ਜ਼ਬਰਦਸਤ ਉਹਨੂੰ ਇਹ ਦੱਸਿਓ ਕਿ ਜਿਹੜੇ ਕੱਟੇ ਨੇ ਉਹ ਕਿੰਨੇ ਮਹੀਨੇ ਦੇ ਕਰਕੇ ਵੇਚਦੇ ਹੋ ਤੁਸੀਂ ਘੱਟ ਤੋਂ ਘੱਟ ਯਾਨੀ ਤੁਹਾਡੀ ਨਜ਼ਰ 'ਚ ਹੋਣਾ ਕਿ 2 ਮਹੀਨੇ ਦਾ 3 ਮਹੀਨੇ ਤੋਂ ਥੱਲੇ ਨਹੀਂ ਵੇਚਣਾ ਕੱਟਾ 1 ਸਾਲ ਦਾ ਕਰਕੇ ਵੇਚਦੇ ਫਿਰ ਉਹਦਾ ਪੈਸੇ ਮਿਲਦੇ ਨੇ ਜਾਂ 5-6 ਮਹੀਨੇ ਦਾ ਕਰਕੇ ਕੱਟਾ ਤੇ 2 ਮਹੀਨਿਆਂ ਦਾ ਵੀ ਵੇਖ ਜਾਂਦਾ ਉਨੀ ਦੁੱਧ 'ਚ ਨਹੀਂ ਕਮਾਈ ਜਿੰਨਾ ਕੱਟਾ ਕਰ ਜਾਂਦਾ ਮਾਸ਼ਾਅੱਲਾ ਤੁਹਾਡੇ ਡੰਗਰ ਜਿਹੜੇ ਨੇ ਉਹ ਸਹੀ ਸੁਥਰੇ ਨੇ ਸੋਹਣੇ ਨੇ ਅੱਲਾ ਨਜ਼ਰੇ ਬਾਤ ਤੋਂ ਬਚਾਏ ਤੇ ਇਹਨਾਂ ਦੀ ਸੇਵਾ ਸਾਰੇ ਡੰਗਰਾਂ ਦੀ ਇੰਜ ਹੀ ਕਰਦੇ ਹੋ ਭਾਵੇਂ ਲਹਿਰੀਆਂ ਨੇ ਤੇ ਭਾਵੇਂ ਉਹ ਜਿਹੜੀਆਂ ਸਕਾਈ ਜਾਂਦੀਆਂ ਨੇ ਜਿਹੜੀ ਮਹੀਂ ਨਾ ਸਾਡੇ ਫਾਰਮ ਤੇ ਕਿਤੇ ਚੋਣੀ ਚੁਣੀ ਹੋਏ ਨਾ ਉਹਨੂੰ ਨਹੀਂ ਅਸੀਂ 12 ਮਹੀਨੇ ਵੰਡਾ ਛੱਡਦੇ ਅੱਛਾ ਕਿਉਂ ਉਸ ਮਹੀਂ 'ਚ ਹੀ ਜ਼ੋਰ ਪਾ ਕੇ ਫਿਰ ਅੱਗੋਂ ਮਹੀਂ ਚੋਣੀ ਹੁੰਦੀ ਹੈ ਉਹ ਨਹੀਂ ਤਾਂ ਅਸੀਂ ਨਹੀਂ ਜੇ ਕਦੇ ਮਹੀਂ ਦੁੱਧ ਸਕਾਈ ਤਾਂ ਅਸੀਂ ਵੰਡਾ ਨਹੀਂ ਪਾਉਂਦੇ ਕਿਉਂ ਮਹੀਂ ਅੱਗੋਂ ਚੱਲਦੀ ਨਹੀਂ ਮਹੀਂ ਤਾਂ ਬਹੁਤੀ ਚਰਬ ਕਰ ਦਿੱਤੀ ਹੈ ਫਿਰ ਮਹੀਂ ਖੁਰਦੀ ਨਹੀਂ ਅੱਛਾ ਤੁਹਾਡੀ ਕਿਹੜੀ ਨਸਲ ਨੂੰ ਪ੍ਰੈਫਰ ਕਰਦੇ ਮੱਝਾਂ ਦੀ ਸਾਡੇ ਤੇ ਇਹ ਗੱਲ ਵੀ 1-2 ਨੀਲੀ ਦੀ ਵੀ ਹੈ ਜੇ ਵਿੱਚ ਸਾਹੀਵਾਲ ਦੀ ਹੈ ਵਿੱਚ ਦਰਿਆ ਦੇ ਕੰਢੇ ਦੇ ਵੀ ਹੈ ਨੇ ਮਹੀਆਂ ਠੀਕ ਹੈ ਇਹਨਾਂ ਮੱਝਾਂ ਦੀ ਕਿੰਨੀ ਲਾਮ ਹੈ ਤੁਹਾਡੇ ਕੋਲ ਕਿੰਨੀ ਦੇਰ ਤੱਕ ਦੁੱਧ ਨਹੀਂ ਰਹਿੰਦੀਆਂ ਇਹ ਮਹੀਆਂ ਦੇਹੜਦੀਆਂ ਜੇ 1.5 ਸਾਲ ਦੇਹੜਦੀਆਂ ਨੇ ਤੇ ਵਿੱਚ 1-2 ਮਹੀਆਂ ਅਸੀਂ ਵੀ ਹੈ ਕਿ ਜਿਹੜੀਆਂ ਨਾ ਕੀ ਪਤਾ ਹੁਣ 15 ਦਿਨ ਇੱਕ ਮਹੀਂ ਛੱਡੀ ਦੀ ਤੇ ਅੱਗੋਂ ਸੂਪੀ ਅੱਛਾ ਜੀ ਆਪੇ ਛੱਡੀ ਦੀ ਤੇ ਬੋਲਾ ਬਣ ਗਿਆ ਤੇ ਫਿਰ ਦੁੱਧ ਖਰਾਬ ਹੋਣ ਲੱਗ ਪੈਂਦਾ ਛੱਡ ਕੀ ਬਾਤ ਹੈ ਯਾਨੀ ਕਿ ਸੂਏ ਤੱਕ ਮੱਝਾਂ ਤੁਹਾਡੇ ਕੋਲ ਦੁੱਧ ਨਹੀਂ ਰਹਿੰਦੀਆਂ ਸਾਰੇ
ਲੇਕਿਨ ਤੁਸੀਂ ਇਹੀ ਯਕੀਨ ਰੱਖਦੇ ਹੋ ਕਿ ਅਗਰ ਪੰਜ ਇਹਨਾਂ ਨੂੰ ਵੀ ਦੇ ਛੜੀਏ ਕਰਮਾਲੀਆਂ ਨੂੰ, ਇੱਕ ਟਾਈਮ ਦਾ ਦੁੱਧ ਬਚ ਜੇ ਤੇ ਇੱਕ ਦਾ ਨਾਮ ਵੀ ਬਚੇ ਤੇ ਕੋਈ ਮੁਸ਼ਕਲ ਨਹੀਂ, ਮਾਂ ਤੁਸੀਂ 100 ਥਾਂ ਵੀ ਮਾਂ ਰੱਖ ਦਿਓ ਇੱਕ ਟਾਈਮ ਤੇ ਦੁੱਧ ਬਚਦੇ। ਬੜੀ ਸੋਹਣੀ ਤੁਸੀਂ ਗੱਲ ਕੀਤੀ ਹੈ ਤੇ ਸੁਥਰੀਆਂ ਗੱਲਾਂ ਤੁਸੀਂ ਕਰ ਰਹੇ ਹੋ, ਨਾਜ਼ੀ ਨੂੰ ਪਸੰਦ ਆਣਗੀਆਂ। ਅੱਛਾ ਹੁਣ ਇਹ ਦੱਸੋ ਕਿ ਇਹ ਜਿਹੜੀਆਂ ਮੱਝਾਂ ਨੇ ਤੁਹਾਡੇ ਕੋਲ ਇਸ ਟਾਈਮ ਸਾਰੀਆਂ ਟੋਟਲ, ਇਹਨਾਂ ਦੇ ਪੱਠੇ ਕਿੰਨੇ ਬੀਜਦੇ ਹੋ ਤੁਸੀਂ ਇਹਨਾਂ ਵਾਸਤੇ? ਸਰ ਪੱਠੇ ਤਾਂ ਕੋਈ 5 ਕਿੱਲੇ ਸਟਾਲਾ ਬੀਜੇ ਦਾ ਜੇ, ਅਤੇ ਹੁਣ ਤਾਂ ਸਰ ਪੱਠਿਆਂ ਦੀ ਵੀ ਮੁਸ਼ਕਲ ਕੋਈ ਨਹੀਂ, ਜ਼ਮੀਨ ਨਾ ਹੋਏ ਤਾਂ ਤਾਂ ਵੀ ਕਾਰੋਬਾਰ ਚੱਲ ਜਾਂਦਾ। ਅੱਛਾ ਜੀ ਜੀ, ਕੁਛ ਲੋਕਾਂ ਦੇ ਆਪਣੀ ਜ਼ਮੀਨ ਜ਼ਰੂਰੀ ਹੈ, ਪਹਿਲੇ ਲੋਕ ਦੀ ਲੋਕ ਵਾਢੀਆਂ ਕਰਦੇ ਹੱਥ ਨਾਲ ਅਤੇ ਤੂੜੀ ਆਪਣੇ ਘਰ ਦੀ ਹੁੰਦੀ, ਹੁਣ ਨਹੀਂ ਵਾਢੇ ਲੱਭਦੇ। ਅੱਛਾ, ਹੁਣ 12 ਮਹੀਨੇ ਫੀ ਦਿਨ ਮੁੱਲ ਹੀ ਤੂੜੀ ਲੈਣੀ ਪੈਂਦੀ ਹੈ, ਅਤੇ ਤੂੜੀ ਘਰ ਹੋਏਗੀ ਨਾ ਤਾਂ ਕੋਈ ਮੁਸ਼ਕਲ ਨਹੀਂ, ਮਾਲ ਦੀ ਸਬਜ਼ ਪੱਠਾ ਨਾ ਵੀ ਲੱਭੇ। ਅੱਛਾ, ਤੂੜੀ 'ਤੇ ਵੀ ਕੰਮ ਚੱਲ ਸਕਦਾ? ਤੂੜੀ 'ਤੇ ਵੰਡ ਪਾਓ ਅਤੇ ਮਾਲਕ ਵੀ ਬੜਾ ਸਕੂਨ ਹੈ, ਦੋਵੇਂ ਟਾਈਮ ਵੰਡ ਪਾਓ ਜਿੱਥੇ ਮਰਜ਼ੀ ਤੁਸੀਂ ਜਾ ਕੇ ਸੌਂ ਰਹੋ। ਜ਼ਬਰਦਸਤ, ਮਈਆਂ ਵੀ ਦੁੱਧ ਬਹੁਤਾ ਕਰਦੀਆਂ ਨੇ, ਕਈਆਂ ਲੋਕਾਂ ਨੇ ਨਾ ਹੁਣ ਸਟਾਲਾ ਮੁੱਕਦਿਆਂ ਰੋੜੇ ਦੀ ਚੜ੍ਹੀ ਪਾਣੀ, 2 ਮਹੀਨੇ ਕਿਤਾਬਾ ਪਾਉਣਾ, ਅਸੀਂ ਚੜ੍ਹੀ ਨਹੀਂ ਪਾਣੀ, ਕਿਤਾਬਾ ਪਾਉਣਾ ਟਾਈਮ ਦੇ ਟਾਈਮ ਚੋਣ ਦੇ ਤੁਰ ਜਾਏਗਾ। ਠੀਕ ਹੈ, ਪਾਣੀ ਪਾਉਣੀ ਕਿਲਾ, ਸਹੀ ਹੋ ਗਿਆ। ਅੱਛਾ, ਅਤੇ ਤੁਹਾਡੇ ਕੋਲ ਇਸ ਟਾਈਮ 36 ਜਗ੍ਹਾ ਕਿੰਨੀ ਹੈ ਅਤੇ ਓਪਨ ਕਿੰਨੀ ਹੈ? 36 ਦੀ ਹੋਣੀ ਹੈ, ਕੋਈ 50 ਫੁੱਟ ਜੇ ਬਰਾਂਡਾ ਬਣਾਇਆ ਤਾ ਅੱਡਾ ਮਾਲ ਵਾਸਤੇ, ਤੂੰ ਹੈ ਕਿ ਫਿਰ ਉਮੀਦ ਹੈ ਕਿ ਮਈਆਂ ਦੇ ਬਾਹਰ ਵਾਸਤੇ ਬਰਾਂਡਾ ਬਣਾਵਾਂਗੇ, ਮਾਲ ਹੋਰ ਵਧਾਉਣਾ। ਠੀਕ ਹੈ, ਸਹੀ ਹੋ ਗਿਆ। ਅੱਛਾ, ਹੁਣ ਆਉਂਦੇ ਹਾਂ ਦੇਸੀ ਇਲਾਜ ਵੱਲ ਅਤੇ ਡਾਕਟਰੀ ਇਲਾਜ ਵੱਲ, ਕਦੀ ਡਾਕਟਰ ਨੂੰ ਵੀ ਬੁਲਾਇਆ ਜੇ? ਨਹੀਂ, ਡਾਕਟਰ ਨਾਲ ਨਹੀਂ ਰਾਬਤਾ ਕੀਤਾ, ਦੇਸੀ ਦੇ ਨਾਲ ਇਲਾਜ ਕਰੇ। ਦੇਸੀ ਇਲਾਜ ਕਿਹੜੇ ਕਿਹੜੇ ਕਰਦੇ ਹੋ? ਜਿਹੜੀ ਮਈ ਨੂੰ ਬਿਮਾਰੀ ਹੋਈ ਉਹਦੇ ਹਿਸਾਬ ਨਾਲ, ਮਸਲਾ ਹੁਣ ਫਾਰਾ ਹੋ ਗਿਆ ਮੱਝ ਨੂੰ ਤਾਂ ਕੀ ਇਲਾਜ ਦੇਸੀ? ਫਾਰੇ ਦਾ ਤਾਂ ਬੜਾ, ਜਿਹੜਾ ਮਾਲ ਨੂੰ ਤੇਲ ਮਿਲਦਾ ਨਾ, ਅੱਛਾ, ਉਸ ਮਾਲ ਨੂੰ ਫਾਰਾ ਨਹੀਂ ਹੁੰਦਾ, ਅਤੇ ਜਿਹੜੇ ਲੋਕ ਤੇਲ ਨਹੀਂ ਨਾ ਦਿੰਦੇ ਫਾਰਾ ਵੀ ਉਹਨੂੰ ਹੁੰਦਾ, ਜਿਹੜੇ ਲੋਕਾਂ ਦੇ ਸਟਾਲਾ ਜੀ ਮਈ ਸਟਾਲੇ ਨਾਲ ਵਾਹ ਪੈ ਗਈ ਮਈ। ਅੱਛਾ, ਜਿਹੜਾ ਮਾਲ ਨੂੰ ਤੇਲ ਦਿੰਦਾ, ਜੱਲਾ ਨਾ ਕਰੇ ਮਈ ਨੂੰ, ਤੂੰ ਫਾਰਾ ਹੋ ਵੀ ਜਾਏ ਤਾਂ ਉਹਨੂੰ ਕੋਈ ਸ਼ਾਇਦ ਦੇਣ ਦੀ ਲੋੜ ਨਹੀਂ, ਮਿੱਟੀ ਦਾ ਤੇਲ ਉਹਦੀਆਂ ਨਾਸਾਂ ਸੁੱਟੋ ਅਤੇ ਵਾਹ ਲੱਗ ਜਾਂਦੀ। ਅੱਛਾ ਜੀ, ਠੀਕ ਹੋ ਗਿਆ। ਮਿੱਟੀ ਦਾ ਤੇਲ ਜਿਹੜਾ ਵੀ ਉਹ ਇੱਕ ਟਾਈਮ ਹੀ ਸੁੱਟਣਾ ਜਾਂ ਦੁਬਾਰਾ ਫਿਰ? ਬਸ ਐਵੇਂ ਮਈ ਇੱਕ ਵਾਰੀ ਜੀ ਮਾਰ ਲਏ ਤਾਂ ਫਿਰ ਫਾੜਾ ਲੱਗ ਜਾਂਦਾ। ਜ਼ਬਰਦਸਤ ਯਾਰ, ਇਹ ਦੱਸੋ ਕਿ ਮੱਝ ਜਿਹੜੀ ਹੈ ਅਗਰ ਇਹਨੂੰ ਥਣ ਖਰਾਬ ਹੋ ਗਿਆ ਤਾਂ ਬੰਦ ਹੋ ਗਿਆ ਕੀ ਕਰਦੇ ਹੋ? ਮਈ ਦਾ ਨਾ ਸੁੰਬ ਨਹੀਂ ਖਰਾਬ ਹੁੰਦਾ। ਅੱਛਾ, ਮਈ ਦਾ ਛੱਡਣਾ ਉਹ ਤੋਂ ਬੰਦ ਹੁੰਦਾ। ਅੱਛਾ, ਜਦੋਂ ਮਈ ਦਾ ਸੁੰਬ ਨਹੀਂ, ਅੱਜ ਤੱਕ ਭਾਵੇਂ ਵੇਖ ਲਓ ਸਾਰੀਆਂ ਮਈਆਂ ਤਿਲੜਾ ਹੋ ਜਾਣਗੀਆਂ, ਕਦੇ ਸੁੰਬ ਨਹੀਂ ਬੰਦ ਹੁੰਦਾ। ਜਦੋਂ ਵੀ ਹੁੰਦਾ ਨਾ ਜਿੱਥੇ ਦੁੱਧ ਮਈ ਦਾ ਪੁਣ ਕੇ ਆਉਂਦਾ ਨਾ, ਉਹ ਸਿਸਟਮ ਖਰਾਬ ਹੁੰਦਾ, ਅਤੇ ਉਹਦੇ ਤੋਂ ਵਜ੍ਹਾ ਤੋਂ ਫਿਰ ਥਣ ਵਿੱਚ ਥੱਲੋਂ ਦੁੱਧ ਨਹੀਂ ਆਉਂਦਾ ਅਤੇ ਥਣ ਦੇ ਸੁੰਬ ਬੰਦ ਹੋ ਜਾਂਦਾ। ਠੀਕ ਹੈ, ਉਹਦਾ ਫਿਰ ਕੀ ਇਲਾਜ ਕਰਦੇ? ਉਹਨੂੰ ਦੇਸੀ ਆਂਡੇ ਅਤੇ ਵਿੱਚ ਦੇਸੀ ਘਿਓ ਵਿੱਚ ਦੁੱਧ ਵਿੱਚ ਚੀਨੀ ਪਾ ਕੇ ਦਿੰਦੇ ਅਤੇ ਮਈ ਥਣ ਚਲਾ ਲੈਂਦੇ। ਜਦੋਂ ਮਈ ਸੁੰਦੀ ਹੈ ਨਾ, ਉਹਨੂੰ ਦੁਨੀਆਂ ਦੀ ਕੋਈ ਸ਼ੈ ਨਾ ਪਾਓ। ਅੱਛਾ, ਕਈ ਲੋਕ ਹੁੰਦੇ ਨੇ ਖਲ ਪਾਉਂਦੇ ਨੇ, ਕੁਛ ਨਹੀਂ ਪਾਉਣਾ ਚਾਹੀਦਾ ਮਈ, ਮਈ ਦਾ ਅੰਦਰ ਕਮਜ਼ੋਰ ਹੁੰਦਾ, ਅਤੇ ਕਈ ਲੋਕ ਅਸੀਂ ਲੋਕ ਖਲ ਪਾਉਂਦੇ ਹਾਂ ਤੂੰ ਮਈ ਉਹਦੇ ਨਾਲ ਲੋੜ ਮੰਨ ਜਾਂਦੀ। ਸਹੀ ਹੈ, ਮੂੰਹ ਖੋਰਈਏ ਦਾ ਕੀ ਕਰਦੇ ਹੋ? ਸਰ ਮੂੰਹ ਖੋੜਦਾ ਅਤੇ ਮੂੰਹ ਖੋਰ ਉਹਨਾਂ ਦੇ ਜਿਹੜਾ ਮਾਲ ਨੂੰ ਦੇਸੀ ਤੇਲ ਦਿੰਦਾ ਨਾ, ਅੱਲਾ ਦਾ ਸ਼ੁਕਰ ਉਹਦੇ ਮਾਲ 'ਤੇ ਠੋਰ ਨਹੀਂ ਆਏ। ਠੀਕ ਹੈ, ਅਗਰ ਮੱਝਾਂ ਦੇ ਜਿਸਮ 'ਚ ਕੀੜੇ ਆ ਜਾਂਦੇ ਨੇ, ਕੁਛ ਪੇਟ ਦੇ ਵਿੱਚ ਅੰਦਰ ਕੀੜੇ ਪੈ ਜਾਂਦੇ ਨੇ, ਉਹਦਾ ਕੀ ਇਲਾਜ ਕਰਦੇ ਹੋ? ਉਹਦੇ ਨਾਲ ਜੇ ਤੁਸੀਂ ਨਿਲ ਜਾਣ ਦੇ ਸਕਦੇ ਹੋ ਤਾਂ ਠੀਕ ਹੈ, ਨਹੀਂ ਅਤੇ ਇਹਦੇ ਨਾਲ ਉਹ ਦਵੋ ਜੀਰੀ ਦਵੋ, ਉਹਦੇ ਨਾਲ ਵੀ ਕੀੜਾ ਮਰ ਜਾਂਦਾ। ਅੱਛਾ, ਜੀਰੀ ਘੋੜੀ ਹੁੰਦੀ ਹੈ, ਕੀੜਾ ਮਰ ਜਾਂਦਾ। ਠੀਕ ਹੋ ਗਿਆ, ਜ਼ਬਰਦਸਤ, ਬਹੁਤ ਸ਼ੁਕਰੀਆ ਜੀ ਆਤਿਫ ਭਾਈ, ਤੁਸੀਂ ਬੜੀ ਮੁਫੀਦ ਗੱਲਬਾਤ ਸੁਣਾਈ ਹੈ। ਅਸਲਾਮ ਵਾਲੇਕੁਮ, ਜਜ਼ਾਕ ਅੱਲਾ।